डॉक्टर साहब कहिंदा कि आंदा जे आंदा रब नूं कहिंदा आ आंदा रब्बा जे तेरे हुक्म बिना एक पत्ता नहीं हिलदा कहिंदा मैं की समझा फिर माड़े ते तगड़े पिछे तू है सानू जिहड़े लगदे पए आ पंजाब दे विच रगड़े पिछे तू है मंदर मस्जिद गिरजे दे गुरद्वारे दे झगड़े पिछे तू है आंदा इन्ना खून खराबा करा के तेनू की मिलता जे तेरे हुक्म बिना एक पत्ता नहीं हिलता ठीक है तो आप यह चीज़ आने अज की वीडियो जी अपनी जवाकों उत्ते ठीक है क्योंकि अं मोस्टली परसों भी मॉल के गए हैं हर बच्चे के हाथ में टैब सी फोन सी जो अपने जमाने में नहीं होंगे चलो जी समय की मंग अनुसार चीज़ा विकसित होंदिया ने है ना पर इन भी नहीं हो जानिया चाहिए कि तुहाडे बच्चे बच्चों लिए माँ प्यो ही वह बन जाए अं खेडते मलते रहे हैं है ना पर अजक सारा कुछ फोन है आंदा आंदा भावें सदी इकवी आ गई है पर अकल तो पढ़ते पा गई है लो सांभ अकल तो कच्चिया हूँ फोन नहीं छड़ते बच्चा ठीक है आंदा मापिया ना बह डिस्टर्ब होंगे कमरिया के बच्चे ने कैद रेंदे ठीक है दादी दया बात कौन सुने ठीक है गेमां दे टास्क लेंदे है राइट तो यो कुछ होने दिया हूँ परसों मॉल के गए हैं ठीक है सिंपल बग्गिया के बच्चे पाए नाल एक टैप फड़ाई चलो जी माँ का काम हौला अज जो बच्चा रोंदा आ उन्होंने टैप फड़ा दी जाती है फोन फड़ा दिता जाता है कल जो मापिया ने प्यासे मरना आ जा रोना आ औलाद तो बिना उन्होंने फोन या टैप फड़ा देनी की तुहाडी मंग पूरी होंदी है फिर जो कहिंदे जे बच्चे ने साडी सुनदा नहीं जी बच्चे ने दाढ़ी खोती जी बच्चा नशिया च पै गया जी साडा कोई कसूर नहीं हुण जो चार पांच परिवार इकट्ठे होंदे आ ना तो उत्थे गल्लां पहलां साडे वाली चलदियां होंदियां साडे मुंडे दे इन्ने नंबर आए ये इन्ने नंबर आए ये इन्ने नंबर आए आण के घरे छित्तर पीते हुण पता की चल पई आ गल भैन जी इहनूं ते सारा ही फोन चलाउणा हुंदा इन्ना ते भैन जी इहदे डैडी नूं नहीं आउंदा इहनूं ते पता आ यूट्यूब कित्थे आ उत्थे आपे ही भर लैंदा ते पता नहीं की अड़िया सुणदा ही इह बेबी शाक टू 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 बेबी शाक टू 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 बच्चा तुहाडा जी हिंदी क्यों बोलता तुसीं तां सारे पंजाबी बोलते भैन जी टीवी वेख वेख सिख गया तो बच्चा फिर टीवी तो बड़िया होर छावां भी सीखता है बच्चा फिर उज तक सौटी जिंदगी दे विच छे छे विआह हुंदे विंदा सी ब्रेकअप हुंदा विंदा सी रेप हुंदे विंदा सी सारा कुछ बच्चा तुहाडा सीखता है फिर कल नूं उह बच्चे ते हक जतावे उहदी टैब या टैक्नोलॉजी तुसीं नहीं ना तुसीं हकदार जी राइट बच्चे का मानसिकता इंटरनेट दे हाथ विच आ बच्चे की ग्रोथ इंटरनेट दे हाथ विच आ ठीक है बच्चे की डाइट इंटरनेट दे हाथ विच आ जो गेम खेड लग पैंदा है ना फिर ही खांदा नहीं इहनू पहले खवा के फिर ही फोन देख पायो ठीक है तैनू मैं एक निक्की जी गल दसदा बुढ़िया इस चीज़ नाल एग्री होणगियां कि तुहाडी मम्मियां च कोई भी लास्टिक वाली सलवार नहीं सी पाउंदी हुंदी समझदा क्योंकि मेरे वर्गा एक नैशी बच्चा होंदा सी उहनां दा जिहड़ा पहुंचे तो फड़ के गोडे नूं लमके जांदा हुंदा हाए मम्मी पकाना लै दे है ना अजकल बच्चा फोन ते आ बच्चे ने फड़ना ही नहीं ठीक है बच्चा भावें पिछे रह जाए मार के लंघ जाए ठीक है सो परिवर्तन इस कदर आ गया आ एंड मोस्टली तो बीबिया आ जिहड़ियां जिहड़ियां कहिंदियां ने कि साडा बच्चा कल नूं साडा बच्चा वह तो दुध चंगा के भी नहीं रेडी ठीक है आदि दुध भी नहीं चंगा फॉर्मूला ला दो जी इन्हां नूं ठीक है हुण डॉक्टर साहब आओ जी मैडिकल वाले पक्षों ठीक है पहली गल तो अं करिए सोशलाइजेशन एक बच्चे की कि अजकल के बच्चे पता नहीं है कि लोगों के आ के बहना किदा आदा नक् चढ़िया रहा बच्चा चिड़चिड़े सुभा का हो गया वा क्योंकि उन्होंने कल रहने की आदत पै गई है वह कहता तुम कौन जे ठीक है मैनू मेरा फोन फड़ाओ मैं अंदर जाके बवा मॉम फक यू ठीक है यो चीज़ चाहिए ठीक है आके कहती है ब्रो मेरे पेरेंट्स ब्राउन ने ब्रो मेरे पेरेंट्स ब्राउन ने ठीक है उन्होंने नहीं पता उन्होंने जो मैं बाहर चल गई मैं रात को स्नीक आउट किया विंडो थानी अपने फ्रेंड्स को मिलने गई बॉयफ्रेंड को मिलने गई सैक्स कर गई दे विल बी मैड क्यों ना हो जी मैड सो मापियां भी दूजे पास यो ही आ कि लोड़ सी एक बच्चे सैपरेट रूम देने वास्ते नवा घर लेंदे आ ठीक है सैपरेट रूम आ जी बच्चे का बच्चे प्राइवेसी चाहिए वह कि निके जे बच्चे प्राइवेसी चाहिए है ठीक है मैं हिसाब लाला मैं अपनी गल दसदा हाँ मैं कोई मेरे हिसाब ना सतवीं तक तो मैं छेवीं तक ठीक है मैं बाथरूम भी बाहर कर जाता हूं एक हथ है मम्मी फटा मम्मी बाहर नहीं रहा ठीक है आ हालात सी एदा ही है हाँ मेरा भी मैं सच्ची कहां मैं अठवीं नौवीं तक हिसाब लाला पुछ के जाना मम्मी मम्मी आ गई है मम्मी बाथरूम कर गई सही गल
ਅੱਜਕੱਲ ਆਉਂਦੀਆਂ ਹੈ ਕਿ ਅਸੀਂ 3 ਵਜੇ ਰਾਤ ਨੂੰ ਨਿਕਲ ਗਏ ਤੇ ਨਾਲ ਦੇ ਨੂੰ ਕਹਿਣ ਕੇ ਡਈਆਂ ਹੁੰਦੀਆਂ ਹੈ, ਠੀਕ ਹੈ, ਨਾਲ ਦੇ ਨੂੰ ਕਹਿਣੇ ਆਉਂਦੇ ਅਜੇ ਮੰਮਾ ਨਹੀਂ ਸੁੱਤੇ ਮੇਰੇ, ਜੇ ਸੌਣ ਕੇ ਫਿਰ ਹੀ ਆਉਂਗੀ, ਠੀਕ ਹੈ, ਤੇ ਜੇ ਮੰਮਾ ਨੇ ਫੜ ਦਿਆ ਹੋ ਫੱਕ ਡੂਡ, ਡੈਡੀ ਜੇ ਕਹੇ ਨਾ ਮੈਂ ਤੇਰੇ ਛਿੱਤਰ ਮਾਰਨਾ ਜਾਂ ਸਮਥਿੰਗ ਚਪੇੜ ਮਾਰਨੀ, ਫੱਕ ਡੂਡ ਯੂ ਹੈਵ ਨੋ ਰਾਈਟ, ਠੀਕ ਹੈ, ਮੈਂ ਹੁਣ ਮਾਈਨਰ ਨਹੀਂ ਰਹੀ, ਠੀਕ, ਤੇ ਤੈਨੂੰ ਅਕਲ ਕਿੰਨੀ ਕਿਆ, ਵੇਖ ਲਿਆ ਸੀ ਆਪਾਂ ਇੱਕ ਬੜੀ ਅਕਲ ਵਾਲੀ ਸਨੀਕ ਆਊਟ ਕਰਤੀ ਹੁੰਦੀ ਸੀ ਜਿਹੜੀ, ਅਕਲ ਕਿੰਨੀ ਕਿਆ, ਨਹੀਂ ਨਹੀਂ ਮੈਂ ਤਾਂ ਕਿਹੜਾ ਨਾਮ ਲੈਣ ਲੱਗਾ, ਠੀਕ ਹੈ, ਸੋ ਚੱਕਰ ਇਹ ਆ, ਠੀਕ ਹੈ, ਕਿ ਮਾਪਿਆਂ ਦਾ ਕੰਟਰੋਲ ਹੀ ਨਹੀਂ ਰਹਿਣਾ ਜਦੋਂ ਬੱਚਾ ਫੋਨ 'ਚ ਹੈ, ਤੇ ਫੋਨ ਤਾਂ ਬੱਚੇ ਦੀ ਫਿਰ ਜੇਬ 'ਚ ਹੈਗਾ, ਠੀਕ ਹੈ, ਫਿਰ ਕਿਹੜੀ ਜ਼ਬਾਨ ਦੇ ਨਾਲ ਤੁਸੀਂ ਵੀ ਕਹੋਗੇ ਰਾਈਟ ਕਿ ਸਾਡਾ ਬੱਚਾ ਸਾਡੀ ਨਹੀਂ ਸੁਣਦਾ, ਠੀਕ ਹੈ, ਬੜੀਆਂ ਚੀਜ਼ਾਂ ਨੇ ਅੱਜ ਕੱਲ੍ਹ, ਫਿਰ ਕਹਿੰਦੇ ਆ ਕਿ ਇੱਥੇ ਬੱਚੇ ਨਹੀਂ ਸੁਣਦੇ ਜੀ ਸਾਡੀ, ਇੱਥੇ ਕਨੇਡਾ ਵਰਗੇ ਮੁਲਕ ਦੇ ਵਿੱਚ ਆਣ ਕੇ ਤੇ ਪੰਜਾਬ ਤੋਂ ਪਹਿਲਾਂ ਭੱਜਦੇ ਜੀ ਉੱਧਰ ਸੁਖਿਆ, ਸਹੀ ਗੱਲ, ਠੀਕ ਹੈ, ਹੁਣ ਆਪਾਂ ਨਿੱਕੀ ਜਿਹੀ ਐਗਜ਼ਾਮਪਲ ਲੈਂਦੇ ਹਾਂ, ਇੱਥੇ ਵੀ ਬੰਦਾ ਕਹੀ ਜਾਂਦਾ ਸੀ ਗੁਲਾਮ ਹੈ ਜਿਹੜੇ ਇੱਥੇ ਨੇ, ਠੀਕ ਹੈ, ਅਤੇ ਇੱਥੇ ਇਹੋ ਜਿਹੀ ਗੁਲਾਮ ਕਿੱਦਾਂ, ਇਹੋ ਜਿਹੀ ਘਰ ਲੈ ਕੇ ਬੰਦਾ ਫਸ ਜਾਂਦਾ, ਗੱਡੀ ਲੈ ਕੇ ਫਸ ਜਾਂਦਾ, ਪੰਜਾਬ ਨਹੀਂ ਜਾ ਸਕਦਾ, ਅਤੇ ਪੰਜਾਬ ਵਾਲੇ ਉੱਧਰੋਂ ਖਾਲਸਾ ਵੀ ਹੀਰ ਗੱਡੀ ਫਿਰਦੇ ਆਉਂਦੇ, ਅਸੀਂ ਗੁਲਾਮ ਹੈ ਜਿੱਥੇ ਸਾਰਾ ਕੁਝ ਹੈਗਾ, ਠੀਕ ਹੈ, ਸੋ ਗੁਲਾਮ ਹੈ ਅਸੀਂ, ਚਲੋ ਆਪਣੀ ਸੋਚ ਦੇ, ਠੀਕ ਹੈ, ਚਲੋ ਹਾਂ ਗੌਰਮੈਂਟ ਹੁਣ ਗੰਦੀ ਆ, ਠੀਕ ਹੈ, ਉਹ ਗੌਰਮੈਂਟ ਹਮੇਸ਼ਾ ਤੋਂ ਹੀ ਗੰਦੀ, ਠੀਕ ਹੈ, ਉਹਦਾ ਵਰਤਾਰਾ ਇੱਦਾਂ ਦਾ ਹੀ ਰਿਹਾ ਆ ਹਮੇਸ਼ਾ ਤੋਂ, ਸਹੀ ਗੱਲ, ਠੀਕ ਹੈ, ਤੇ ਚਲੋ ਠੀਕ ਹੈ ਤੁਸੀਂ ਆਪਣੇ ਹੱਕਾਂ ਲਈ ਖੜਨ ਡਏ ਜੇ, ਪਰ ਹੱਕਾਂ ਤੋਂ ਬਾਅਦ ਤੁਹਾਨੂੰ ਆਪਣੇ ਲਈ ਸਟੈਂਡ ਲੈਣਾ ਚਾਹੀਦਾ, ਫਿਰ ਆਓ ਜੀ ਮੁੜ ਕੇ ਹੁਣ ਬੱਚਿਆਂ ਤੇ, ਚਲੋ ਜੀ ਦੱਸੋ ਜੀ ਸੋਸ਼ਲਾਈਜੇਸ਼ਨ ਦੀ ਆਪਾਂ ਗੱਲ ਕੀਤੀ ਪਈ, ਸੋਸ਼ਲਾਈਜੇਸ਼ਨ ਦੀ ਮੈਂ ਨਾ ਇੱਕ ਐਗਜ਼ਾਮਪਲ ਦੇਣਾ, ਜਪਾਨ ਦਾ ਜਿਹੜਾ ਐਜੂਕੇਸ਼ਨ ਸਿਸਟਮ ਹੈ ਨਾ, ਹੈ ਨਾ, ਉਹਦੇ ਵਿੱਚ ਇੱਦਾਂ ਵਾ ਪਹਿਲੇ 4-5 ਸਾਲ ਜਿਹੜੀ ਜਦੋਂ ਕੇ ਜੀ 'ਚ ਭਰਤੀ ਹੁੰਦਾ ਬੱਚਾ, ਹੈ ਨਾ, ਉਹਨੂੰ ਇਹ ਹੈ ਵੀ ਉਹਨਾਂ ਨੂੰ ਕੋਈ ਵੀ ਉਹ ਨਹੀਂ ਸਿਖਾਇਆ ਜਾਂਦਾ ਵੀ ਤੁਸੀਂ ਆਹ ABC ਸਿੱਖੋ, ਮੈਥ ਸਿੱਖੋ, ਆਹ ਸਿੱਖੋ, ਉਹਨਾਂ ਨੂੰ ਸਿਰਫ ਸਿਖਾਇਆ ਜਾਂਦਾ ਉੱਠਣਾ ਬਹਿਣਾ, ਹੈ ਨਾ, ਦੁਨੀਆਂ 'ਚ ਕਿੱਦਾਂ ਤੁਸੀਂ ਵੀ ਵੱਡਿਆਂ ਦੀ ਰਿਸਪੈਕਟ ਕਰਨਾ, ਹਾਂ ਉਹ ਚੀਜ਼ ਉਹ ਚੀਜ਼ ਸਿਖਾਈ ਜਾਂਦੀ ਹੈ, ਹੈ ਨਾ, ਅਤੇ ਆਪੀ ਦੇਖ ਉੱਥੋਂ ਦੇ ਲੋਕ ਕਿੰਨੇ ਉਹ ਨੇ, ਹੈ ਨਾ, ਹਰੇਕ ਚੀਜ਼ ਦੇ ਵਿੱਚ। ਚਲੋ ਜਪਾਨ ਦੀ ਐਗਜ਼ਾਮਪਲ ਦੇਣੀ ਨਾ, ਫੀਫਾ ਵਰਲਡ ਕੱਪ ਵਿੱਚ ਵੇਖੋ, ਉਦੋਂ ਤਗੜੀ ਕੋਈ ਐਗਜ਼ਾਮਪਲ ਹੋ ਸਕਦੀ, ਸਹੀ ਗੱਲ ਹੈ, ਅਗਲੇ ਆਪਣੇ ਲਿਫਾਫੇ ਕੱਢ ਕੇ ਸਾਰਾ ਆਪਣਾ ਕੂੜਾ ਸਾਫ਼ ਕਰਕੇ ਗਏ, ਉਹਨਾਂ ਦਾ ਡਰੈਸਿੰਗ ਰੂਮ ਦੇਖਿਆ ਸੀ, ਤੇ ਸਾਡੇ ਟੀਵੀ ਭੰਨ ਆਉਂਦੇ, ਸਹੀ ਗੱਲ, ਸਾਬਣ ਚੋਰੀ ਕਰ ਲਿਆਉਂਦੇ, ਸਾਡੀਆਂ ਤੇ ਐਕਟਰੈਸ ਆਣ ਕੇ ਟੀਵੀ ਉੱਤੇ ਆਉਂਦੀਆਂ ਕਿ ਤੂੰ ਕਦੀ ਚੋਰੀ ਕੀਤਾ ਹੋਟਲ 'ਚ ਕੁਛ, ਹਾਂ ਮੈਂ ਸਾਬਣ ਪਾ ਦਿੰਦੀ ਹਾਂ, ਪਰਫਿਊਮ ਪਾ ਦਿੰਦੀ ਜਿਹੜੇ ਉਹਨਾਂ ਦਿੱਤੇ, ਸਹੀ, ਇਹਨੂੰ ਨਾ ਉਹ ਕਰ ਦਿੱਤਾ ਹੋਇਆ ਵੀ ਇਹੋ ਜਿਹੀਆਂ ਜਿੰਨੀਆਂ ਹੁਣ ਜਿੱਦਾਂ ਉਹ ਇੰਡੀਆ 'ਚ ਚੱਲਦਾ ਉਹ ਬਿਗ ਬੋਸ, ਹਾਂ ਕੀ ਚੀਜ਼ ਆ, ਕੀ ਚੀਜ਼ ਆ ਕੰਜਰ ਖਾਨਾ, ਉਹਨਾਂ ਦੀਆਂ ਜੋ ਜ਼ਿੰਦਗੀ 'ਚ ਉਹਨਾਂ ਨੇ ਘਟੀਆ ਚੀਜ਼ਾਂ ਕੀਤੀਆਂ, ਇੱਕ ਦੂਜੇ ਨੂੰ ਗਾਲਾਂ ਕੱਢੀਆਂ, ਉਹਨੂੰ ਗਲੈਮਰਾਈਜ਼ ਕਰ ਦਿੱਤਾ, ਹੈ ਨਾ, ਵੀ ਇਹ ਬਹੁਤ ਵਧੀਆ ਚੀਜ਼ ਆ, ਹੁਣ ਹਰ ਨਿਆਣਾ ਦੇਖ ਇੱਥੇ ਲੱਗਾ ਹੀ ਹੁੰਦਾ ਗਾਲਾਂ, ਗੰਦੀਆਂ ਗੰਦੀਆਂ ਗਾਲਾਂ ਕੱਢਣ, ਹੈ ਨਾ, ਵੀ ਇਹ ਤਾਂ ਕੋਈ ਛੋਟੀ ਜਿਹੀ ਚੀਜ਼ ਬਣਾ ਦਿੱਤੀ ਹੋਈ। ਮੈਂ ਤੈਨੂੰ ਗੱਲ ਦੱਸਦਾ, ਇੱਕ ਮੇਰੀ ਸਹੇਲੀ ਹੁੰਦੀ ਹੈ ਇੱਕ, ਤੁਹਾਨੂੰ ਦੋਨੋਂ ਪਤਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਕੀ ਕਰਨ ਨਹੀਂ ਹੈ, ਕਹਿੰਦੀ ਬਿਗ ਬੋਸ ਵੇਖਣ ਨਹੀਂ ਹੈ, ਮੈਂ ਕਿਹਾ ਤੇਰੀ ਫੇਵਰੇਟ ਕੰਟੈਸਟੈਂਟ ਕੌਣ ਆ, ਕਹਿੰਦੀ ਮੰਦਨਾ ਕਰੀਮੀ, ਮੈਂ ਕਿਹਾ ਕਿਉਂ, ਕਹਿੰਦੀ ਸ਼ੀ ਡੋਂਟ ਗਿਵ ਅ ਫੱਕ, ਕਿ ਉਹਨੂੰ ਕਿਸੇ ਦੀ ਪਰਵਾਹ ਨਹੀਂ, ਉਹਦਾ ਸਭ ਤੋਂ ਭੈੜਾ ਸੁਭਾਅ ਸੀਗਾ, ਠੀਕ ਹੈ, ਬਿਕੋਜ਼ ਇਕੱਲੇ ਰਹਿੰਦੀ ਆਦਤ ਹੈ। ਗੱਲ ਇਹ ਆ, ਹੁਣ ਦੂਜੀ ਚੀਜ਼ ਆਪਾਂ ਲੈ ਲਈਏ ਕਿ ਚਾਈਨਾ ਦੇ ਵਿੱਚ ਫੋਨ ਡੀ ਐਡਿਕਸ਼ਨ ਸੈਂਟਰਸ ਖੁੱਲ੍ਹੇ ਸਨ, ਉਹ ਖੁੱਲ੍ਹੇ ਸੀ, ਨਸ਼ਾ, ਹਾਂ, ਦੂਸਰੀ ਚੀਜ਼ ਸਭ ਤੋਂ ਵੱਡੀ ਚੀਜ਼ ਹੈ, ਅਤੇ ਕਿਤੇ ਵੀ ਤੂੰ ਦੇਖੇਗਾ ਯੂਟਿਊਬ 'ਤੇ ਵੀ ਵੀਡੀਓ ਬੜੀਆਂ ਪਈਆਂ ਇਹਦੇ ਨਾਲ ਰਿਲੇਟਡ, ਵੀ ਉਹਨਾਂ ਦਾ ਜਿਹੜਾ ਟਿਕਟੋਕ ਵਾਲਾ ਵਾ, ਉਹ ਐਲਗੋਰਿਦਮ ਜਮ੍ਹਾਂ ਹੀ ਲੱਗ ਗਿਆ, ਜੋ ਵੈਸਟਰਨ ਕੰਟਰੀਜ਼ ਦੇ ਵਿੱਚ ਬੱਚਿਆਂ ਵਾਸਤੇ ਟਿਕਟੋਕ ਅਲੱਗ ਹੈ, ਅਤੇ ਵੱਡਿਆਂ ਵਾਸਤੇ ਅਲੱਗ, ਉੱਥੇ ਆਪ ਚਾਹੁੰਦੇ ਜੋ ਉਹ ਵਿਖਾਉਂਦੇ, ਬੱਚਿਆਂ ਦਾ 6 ਵਜੇ ਬੰਦ ਹੋ ਜਾਂਦਾ ਟਿਕਟੋਕ, ਹਾਂ ਤਾਂ ਠੀਕ ਹੈ, ਅਤੇ ਸਾਡੇ ਵਾਲੇ ਵੇਖ ਲਾ, ਸਾਡੇ ਵਾਲੀ 6 ਵਜੇ ਭੱਜੀ ਆਉਂਦੀ ਵਿਆਹ ਤੋਂ, ਤੇ ਮੰਮਾ ਦੇ ਨਾਲ ਲੜਦੀ ਆਉਂਦੀ ਕਿ ਤੁਹਾਨੂੰ ਨਹੀਂ ਪਤਾ ਮੈਂ ਵੀਡੀਓ ਪਾਣੀ ਸੀ, ਸਹੀ ਗੱਲ, ਇਟਸ 6 o'clock ਡੈਮ, ਫੈਨਸ ਵਿਲ ਬੀ ਐਂਗਰੀ, ਫੈਨਸ ਵਿਲ ਬੀ ਵੇਟਿੰਗ, ਸਹੀ ਗੱਲ, ਠੀਕ ਹੈ। ਮੈਨੂੰ ਉਹਦਾ ਬੜਾ ਹਾਸਾ ਆਉਂਦਾ ਇਸੇ ਗੱਲ 'ਤੇ, ਹੁਣ ਮੁੰਡਾ ਕਹਿੰਦਾ ਮੇਰੀਆਂ ਉਹ ਫੋਟੋਆਂ, ਮੈਨੂੰ ਕਹਿੰਦੀ ਮੇਰੀਆਂ ਫੋਟੋਆਂ ਖਿੱਚ, ਕਹਿੰਦਾ ਮੈਂ ਉਹਦੀਆਂ ਕਦੀ ਇੱਧਰ ਨੂੰ ਮੂੰਹ ਬਣਾਇਆ, ਕਦੀ ਇੱਧਰ ਨੂੰ ਮੂੰਹ ਬਣਾਇਆ, ਕਹਿੰਦਾ ਜਦੋਂ ਉਹਨੇ ਪੋਸਟ ਕੀਤੀ ਉੱਥੇ ਲਿਖਿਆ, ਥੱਲੇ ਲਿਖਿਆ ਰੈਂਡਮ ਕਲਿੱਕ, ਫੋਟੋਗ੍ਰਾਫਰ ਤੋਂ ਫੋਟੋ ਖਿਚਾ ਕੇ, ਸਾਡੀ ਅੱਗੇ ਜਿਹੜੀ ਜਨਰੇਸ਼ਨ ਆਉਣੀ ਹੈ, ਉਹ ਜਦੋਂ ਫੋਟੋਆਂ ਕੱਢ ਕੇ ਦੇਖਣਗੇ ਤਾਂ ਆਹ ਕੀ ਕਰਤੂਤ ਕਰਨ ਦੇ, ਕਰਤੂਤ ਕਰਨ ਦੇ ਹੈ, ਮੰਮਾ ਤੂੰ ਤੇ ਆਪਦੀ ਗੱਲ ਪਾਉਂਦੀ ਤਾਂ ਮੈਨੂੰ ਰੋਕਦੀ, ਹੈਨਾ। ਹੁਣ ਗੱਲ ਇੱਦਾਂ ਆ ਕਿ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਇੱਕ ਗੱਲ ਕਿ ਜੇ ਤੁਹਾਨੂੰ ਆਪਣੇ ਬੱਚਿਆਂ ਦੀ ਪਰਵਰਿਸ਼ ਸੋਹਣੀ ਚਾਹੀਦੀ, ਆਪਣੇ ਬੱਚੇ ਆਪਣੀ ਦਾਦੀ ਨੂੰ, ਦਾਦੇ ਨੂੰ, ਨਾਨੀ ਜਾਂ ਨਾਨੇ ਨੂੰ ਦੇ ਦਿਓ,
ਵਧੀਆ ਪਰਵਰਿਸ਼ ਕਰਨਗੇ ਤੁਹਾਡੇ ਨਾਲੋਂ, ਠੀਕ ਹੈ। ਐਂਡ ਥੋੜ੍ਹਾ ਜਿਹਾ ਪੈਸੇ ਦੇ ਪਿੱਛੋਂ ਪਿੱਛੇ ਹੋ, ਠੀਕ ਹੈ। ਹੁਣ ਤੁਹਾਡੇ ਨਿਆਣੇ ਕਿੱਦਾਂ ਦੇ ਨੇ, ਆਹ ਮੈਂ ਫੈਸ਼ਨ ਨੂੰ ਐਨਕਾ ਲਾਉਂਦਾ, ਠੀਕ ਹੈ, ਤੁਹਾਡੇ ਨਿਆਣਿਆਂ ਦੇ ਪਰੇਸ਼ਰਾ ਵਾਲਾਂ ਵਿੱਚ ਮੋਟੇ ਮੋਟੇ ਡੇਲੇ ਦਿਖਦੇ ਆ, ਐਂ ਕਰਕੇ ਵਹਿੰਦੇ, ਐਂ ਕਰਕੇ ਐਂ ਕਰਕੇ ਐਂ। ਤਾਂ ਮਾਵਾਂ ਦੋ ਦੋ ਸਾਲ ਦਾ ਬੱਚਾ ਆ ਤਾਂ ਮੈਨੂੰ ਮੈਸੇਜ ਕਰਦੀਆਂ ਨੇ ਕਿਤੇ ਵਜੋਂ ਮੈਂ ਡਾਇਟੀਸ਼ਨ ਹਾਂ, ਅਤੇ ਉਹ ਮੈਸੇਜ ਕਰਦੀਆਂ ਨੇ ਕਿ ਬੱਚੇ ਨੂੰ ਖਾਣ ਨੂੰ ਕੀ ਲੈਣਾ। ਤਾਂ ਮੈਂ ਕਿਹਾ ਜੇ ਮਾਂ ਨੂੰ ਨਹੀਂ ਪਤਾ, ਠੀਕ ਹੈ, ਤਾਂ ਫਿਰ ਤੂੰ ਕਾਹਦੀ ਮਾਂ ਹੈ, ਸਹੀ ਗੱਲ ਹੈ, ਜੇ ਤੂੰ ਆਪਣੇ ਬੱਚੇ ਲਈ ਸਰਚ ਨਹੀਂ ਕਰ ਸਕਦੀ, ਠੀਕ ਹੈ। ਜੇ ਇੱਕ ਮਾਂ ਨੂੰ ਨਹੀਂ ਪਤਾ ਮੈਂ ਕੀ ਦੇਣਾ ਆਪਣੇ ਬੱਚੇ ਨੂੰ, ਠੀਕ ਹੈ, ਦੁਨੀਆਂ 'ਚ ਹੋਰ ਮੈਂ ਕੋਈ ਤਾਕਤ ਸਮਝਦੇ ਨਹੀਂ, ਮੈਂ ਕੋਈ ਏਜੰਸੀ ਸਮਝਦੇ ਨਹੀਂ ਜਿਹਨੂੰ ਪਤਾ ਹੋਊਗਾ, ਸਹੀ ਗੱਲ, ਠੀਕ ਆ ਯਾਰ। ਇਹ ਤੇ ਐ ਨਾ ਪੁਰਾਣੀਆਂ ਬੀਬੀਆਂ ਪੋਤੜਾ ਵੇਖ ਕੇ ਦੱਸ ਦਿੰਦੀਆਂ ਹੁੰਦੀਆਂ, ਤੂੰ ਆਹ ਖਾਧਾ, ਸਹੀ ਗੱਲ, ਸਹੀ ਗੱਲ ਆ। ਸੀਰੀਅਸਲੀ ਡਾਇਪਰ ਜਿਹੜਾ ਪੁਰਾਣੇ ਪੁਰਾਤਨ ਸਮੇਂ ਦਾ ਡਾਇਪਰ, ਉਹਨੂੰ ਪੋਤੜਾ ਆਉਂਦੇ ਹੁੰਦੇ, ਮਾਝੇ ਵਾਲੀ ਸਾਈਡ ਉੱਤੇ ਕੱਪੜੇ ਦਾ ਬਣਿਆ ਹੁੰਦਾ ਸੀ, ਜਿੱਦਾਂ ਲੰਗੋਟ ਹੁੰਦਾ ਭਲਵਾਨ ਦਾ, ਉਹ ਦੱਸ ਦਿੰਦੀਆਂ ਹੁੰਦੀਆਂ ਸਨ, ਸਹੀ ਗੱਲ, ਠੀਕ ਹੈ, ਕਿ ਆਹ ਇਹਦਾ ਆਹ ਰੰਗ ਆਇਆ ਤਾਂ ਤੂੰ ਆਹ ਖਾਧਾ ਵਾ, ਠੀਕ ਹੈ, ਆਹ ਚੀਜ਼ ਆਪਣੀ ਘਟਾ ਆਪਦਾ ਤੇ ਆਹ ਕੰਮ ਕਰ। ਅੱਜ ਕੱਲ੍ਹ ਕੀ ਕੁੜੀਆਂ ਕਰਦੀਆਂ, ਅੱਜ ਕੱਲ੍ਹ ਕਹਿੰਦੀਆਂ ਨੇ ਪੰਜੀਰੀ ਲਿਆਓ ਅਸੀਂ ਬੈਠੀਆਂ, ਘਰ ਵਾਲਾ ਤਾਂ ਮੇਰੇ ਕੋਲ ਟਾਈਮ ਹੈ ਨਹੀਂ, ਠੀਕ ਹੈ। ਸ਼ੇਅਰ ਇੱਕ ਪ੍ਰੈਗਨੈਂਸੀ ਉੱਤੇ ਵੀਡੀਓ ਪਾਈ ਕਿ ਤੁਹਾਡਾ ਬੱਚਾ ਤੁਹਾਡੇ ਉਹਦੇ ਜੰਮਣ ਤੋਂ ਪਹਿਲਾਂ ਗੁੱਸਾ ਕਰਦਾ ਆ, ਉਹ ਖੁਸ਼ ਹੁੰਦਾ ਆ, ਸਾਰਾ ਕੁਝ, ਜਿਹੜੇ ਐਕਸਪ੍ਰੈਸ਼ਨ ਜਨਾਨੀ ਦੇ ਮੂੰਹ 'ਤੇ ਹੁੰਦੇ ਆ ਉਹੀ ਬੱਚੇ ਦੇ ਮੂੰਹ 'ਤੇ ਹੁੰਦੇ ਆ। ਅਤੇ ਹੁਣ ਇਹ ਚੀਜ਼ ਜਨਾਨੀਆਂ ਆਪਣੇ ਹਿੱਤ ਵਿੱਚ ਨਾ ਵਰਤਣ ਡਿਆ ਪਣ ਆਪਣੇ ਘਰ ਵਾਲੇ ਨੂੰ ਛੋਟਾ ਵਿਖਾਉਣ ਵਾਸਤੇ ਕਿ ਹਾਂ ਵੀ ਤੂੰ ਨਾਲ ਨਹੀਂ ਸੀ, ਉਹਦਾ ਕੰਮ ਹੈ ਕਮਾਉਣਾ, ਠੀਕ ਆ। ਤੁਹਾਡਾ ਕੰਮ ਹੈ ਸਭ ਤੋਂ ਪਹਿਲਾਂ ਘਰ ਗ੍ਰਸਤੀ ਸਾਹਮਣੀ, ਬੱਚਿਆਂ ਦੀ ਪਰਵਰਿਸ਼ ਕਰਨੀ। ਕਦੀ ਵੀ ਕਿਸੇ ਵੀ ਬੱਚੇ ਕੋਲ ਪੁੱਛੋਗੇ ਨਾ, ਕਿਸੇ ਮੁੰਡੇ ਕੋਲੋਂ ਵੀ ਪੁੱਛੋਗੇ, ਉਹਨੇ ਪਤਾ ਕੀ ਕਹਿਣਾ, ਆਈ ਐਮ ਮਮਾ ਬੋਏ, ਯੁਵਰਾਜ ਸਿੰਘ ਖੋਤੇ ਜਿੱਡਾ ਹੋ ਗਿਆ ਉਹਦਾ ਮਮਾ ਬੋਏ, ਸਹੀ ਗੱਲ ਹੈ, ਠੀਕ ਆ। ਕਦੀ ਕਿਸੇ ਨੂੰ ਉਹ ਕੁੜੀ ਨੂੰ ਪੁੱਛੋਗੇ ਨਾ, ਉਹ ਕਹਿੰਦੀ ਹੈ ਕਿ ਮੈਂ ਵੀ ਡੈਡੀ ਗਰਲ ਦੇ ਆ, ਹਨਾ, ਮੈਨੂੰ ਡੈਡੀ ਪਸੰਦ ਆ ਮੇਰਾ, ਬੜਾ ਵਧੀਆ, ਹਨਾ, ਉਹੀ। ਸੋ ਉਹ ਚੀਜ਼ ਆ, ਕੁੜੀ ਡੈਡੀ ਦੇ ਵਿੱਚ ਆਲਵੇਸ ਉਹ ਮਸਕੁਲੈਨਿਟੀ ਮਿਲਦੀ ਆ, ਠੀਕ ਆ, ਕੁੜੀ ਪਿਓ ਦੇ ਵਿੱਚ ਵੀ ਹੀਰੋ ਲੱਭਦੀ ਆ, ਹਾਂ, ਹਨਾ, ਤੇ ਮਾਂ, ਓ ਸੌਰੀ, ਮੁੰਡਾ ਆਪਣੀ ਮਾਂ ਵਰਗਾ ਹਰ ਇੱਕ ਚੀਜ਼ ਚਾਹੁੰਦਾ ਹੈ, ਮਮਤਾ, ਪਾਰਟਨਰ ਜਾਂ ਸਭ ਕੁਝ ਉਹਦੇ ਵਰਗਾ, ਹਾਂ, ਠੀਕ ਆ। ਤੇ ਸ਼ੇਰੋ, ਇਹਨਾਂ ਦਾ ਧਿਆਨ ਦੇਣਾ ਸ਼ੁਰੂ ਕਰੋ। ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਬੱਚਿਆਂ ਨੂੰ ਖੁਰਾਕ ਕੀ ਦੇਣੀ ਆ, ਤੁਹਾਨੂੰ ਇਹ ਨਹੀਂ ਪਤਾ ਕਿ ਉਹ ਇੱਕ ਖਾਲੀ ਪੈਨ ਦਾ ਵਰਗਾ ਬੱਚਾ ਹੁੰਦਾ ਕਿ ਉਹਦੇ ਦਿਮਾਗ 'ਚ ਕੀ ਭਰਨਾ ਹੈ, ਠੀਕ ਆ। ਤੁਸੀਂ ਗੋਹਾ ਭਰਨ ਡੇ ਜੇ, ਠੀਕ ਆ, ਕੱਚੇ ਬਦਾਮ ਵਾਲੀ ਵੀ ਗੋਹਾ ਸੀ, ਮੂੰਹ 'ਤੇ ਆਉਂਦੇ, ਫੈਮਨਿਸਟਾਂ ਵੀ ਗੋਹਾ ਨੇ, ਠੀਕ ਆ, ਸਾਰਾ ਕੁਝ ਗੰਦ ਤੁਸੀਂ ਆਪਣੇ ਦਿਮਾਗ ਦੇ ਵਿੱਚ ਭਰਨ ਨੇ। ਅੱਜ ਤੁਸੀਂ ਆਪ ਆਪਣੇ ਟਾਈਮ ਦੇਖ ਲਓ, ਵਾਚ ਟਾਈਮ ਤੁਹਾਡੇ ਬੰਦੇ ਕਮੈਂਟ ਕਰ ਦਿਓ ਆਪਣਾ ਕਿ ਤੁਹਾਡਾ ਸਕਰੀਨ ਟਾਈਮ ਕਿੰਨਾ ਹੈ ਤੁਹਾਡੇ ਫੋਨ ਉੱਤੇ, ਸਹੀ ਗੱਲ ਹੈ। ਅਤੇ ਸਭ ਤੋਂ ਵੱਡੀ ਚੀਜ਼ ਪਤਾ ਕੀ ਹੈ, ਆਹ ਜਿਹੜੀ ਚੀਜ਼ ਕਹਿਣੀ ਵੀ ਉਹਨਾਂ ਦੀ ਲਾਈਫ ਆ, ਉਹਨਾਂ ਦੇ ਵੀ ਆਹ ਜਿਹੜੇ ਅੱਜ ਕੱਲ੍ਹ ਚੱਲਿਆ ਹੋਇਆ ਟਰੈਂਡ, ਮੈਨੂੰ ਨਹੀਂ ਪਤਾ ਲੱਗਦਾ ਕਿ ਇੱਕ ਬੱਚਾ, ਠੀਕ ਹੈ, ਜਿਹਨੂੰ ਆਪਣੀ ਫੜਕੇ ਦੇ ਛੂਛੂ ਕਰਨਾ ਨਹੀਂ ਹੁੰਦਾ, ਉਹਨੂੰ ਪ੍ਰਾਈਵੇਸੀ ਕਿਉਂ ਚਾਹੀਦੀ ਹੈ, ਉਹਦਾ ਰੂਮ ਰੱਖੋ, ਉਹਦਾ ਰੂਮ ਰੱਖੋ, ਨੋ ਡਾਊਟ ਉਹਦਾ ਰੂਮ ਰੱਖੋ, ਪਰ ਉਹਨੂੰ ਆਪਣੇ ਵਿਚਕਾਰ ਪਾਓ, ਠੀਕ ਹੈ। ਉਹਨੂੰ ਕਹੋ ਜੇ ਪੜ੍ਹਨਾ ਹੋ ਤਾਂ ਜੇ ਪੜ੍ਹਨ ਲਈ ਵੀ ਸਾਹਮਣੇ ਪਾਓ ਬੱਚੇ ਨੂੰ, ਠੀਕ ਹੈ, ਉਹ ਵਾਲਾ ਰੂਮ ਬਾਬੇ ਦਾ ਕਮਰਾ ਬਣਾਓ, ਸਹੀ ਗੱਲ ਹੈ, ਠੀਕ ਹੈ, ਉੱਥੇ ਪਾਠ ਲਾਓ, ਠੀਕ ਹੈ, ਸਵੇਰੇ ਸ਼ਾਮ ਬੱਚੇ ਨੂੰ ਕਹੋ ਕਿ ਜਾ ਕੇ ਮੱਥਾ ਟੇਕ, ਚਾਹੇ ਤੁਹਾਡੀ ਬਲੀਵ ਹੈਗੀ ਚਾਹੇ ਨਹੀਂ ਹੈਗੀ, ਪਰ ਰੱਬ ਨਾਂ ਦਾ ਡਰ ਬੜੀ ਜ਼ਰੂਰੀ ਸ਼ੈ ਆ। ਹੁਣ ਮੈਂ ਵੀ ਨਹੀਂ ਰੱਬ ਨੂੰ ਮੰਨਦਾ, ਮੈਂ ਵੀ ਬੜੀਆਂ ਰੱਬ ਦੇ ਅਗੇਂਸਟ ਗੱਲਾਂ ਕੀਤੀਆਂ ਹੋਣਗੀਆਂ, ਠੀਕ ਹੈ, ਪਰ ਉਹ ਚੀਜ਼ ਜੈਨੇਟਿਕਸ ਦੇ ਵਿੱਚ ਜੇ ਮੈਂ ਪਿੱਛੇ ਮੁੜ ਕੇ ਵਿਹਨਾ ਹੈ ਤਾਂ ਜ਼ਰੂਰੀ ਆ, ਕਿਉਂਕਿ ਮੈਨੂੰ ਗੁਰਦੁਆਰੇ ਦੇ ਸਾਹਮਣੇ ਜੋ ਬੜੀਆਂ ਸੋਹਣੀਆਂ ਚੱਪਲਾਂ ਦਿਖਦੀਆਂ ਮੈਂ ਨਹੀਂ ਸਨ ਚੁੱਕਦਾ। ਮੈਂ ਅੱਜ ਵੀ ਵਾਲਮਾਰਟ ਜਾ ਕੇ ਆਟੋਮੈਟਿਕ ਚੈੱਕ ਇਨ ਹੁੰਦਾ ਵਾ, ਮੈਂ ਸਮਾਨ ਨਹੀਂ ਜੇਬ 'ਚ ਪਾਉਂਦਾ, ਰੱਬ ਦਾ ਡਰ, ਠੀਕ ਹੈ, ਉਹ ਜ਼ਰੂਰੀ ਹੈ, ਠੀਕ ਹੈ, ਉਹ ਤੋਂ ਬਿਨਾਂ ਤੁਸੀਂ ਸੰਸਾਰ ਦੀ ਕਲਪਨਾ ਨਹੀਂ ਕਰ ਸਕਦੇ। ਐਂਡ ਹੁਣ ਉਹ ਹੋਣ ਡਿਆ ਵਾ ਕਿ ਰੱਬ ਤੋਂ ਬਿਨਾਂ ਸੰਸਾਰ ਅੱਗੇ ਵਧਣ ਡਿਆ, ਤਾਂ ਤੁਹਾਨੂੰ ਪਤਾ ਕਿਹੜੇ ਨਕਸ਼ੇ ਅਤੇ ਕਦਮਾਂ ਉੱਤੇ ਤੁਰਨ ਡਿਆ, ਸਹੀ ਗੱਲ, ਠੀਕ ਆ। ਸੋ ਸ਼ੇਰੋ, ਹੋਰ ਕਿੱਥੇ ਮਿਲਣਾ, ਤੁਹਾਡੇ ਬੱਚੇ ਮਾਲ ਨਿਊਟ੍ਰੀਸ਼ਨ ਦੇ ਸ਼ਿਕਾਰ ਹੋਣ ਡੇ ਆ, ਕਿਉਂਕਿ ਮਾਵਾਂ ਸਾਡੇ ਵਰਗੀਆਂ ਨੇ, ਮਾਵਾਂ ਟਿਕਟੋਕਰਾਂ ਬਣ ਡਈਆਂ ਨੇ, ਠੀਕ ਆ, ਮਾਵਾਂ ਇੱਦਾਂ ਦੀਆਂ ਬਣ ਗਈਆਂ ਨੇ ਕਿ ਪਹਿਲੇ ਦਿਨ ਬੱਚਾ ਹੋਇਆ ਮਾਂ ਦੇ ਪੁਸ਼ ਕਰਨ ਤੋਂ ਲੈ ਕੇ, ਠੀਕ ਆ, ਬੱਚੇ ਨੇ ਪਹਿਲੀ ਟੱਟੀ ਕਿਹੜੇ ਰੰਗ ਦੀ ਕੀਤੀ ਆ ਤੁਸੀਂ ਯੂਟਿਊਬ ਉੱਤੇ ਵਿਖਾਉਣਾ ਚਾਹੁੰਦੇ ਜੀ, ਸਹੀ ਗੱਲ, ਠੀਕ ਆ। ਅਤੇ ਫਿਰ ਤੁਸੀਂ ਕਹਿੰਦੇ ਜੇ, ਮੈਂ ਇੱਕ ਨਵੇਂ ਨਵੇਂ ਵਲੋਗਰ ਆਏ ਮੇਰੇ ਨੂੰ ਫੋਲੋ ਕਰਦੇ ਹੁੰਦੇ, ਮੈਂ ਫੋਲੋ ਕੀਤਾ ਹੁਣੇ, ਠੀਕ ਆ, ਆ ਕੰਜਰ ਖਾਨੇ ਪਾਉਣ ਲੱਗ ਪਏ, ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਜੇ ਤੁਸੀਂ ਪੈਸਾ ਹੀ ਕਮਾਉਣਾ ਆ ਫਿਰ ਚੱਜ ਨਾ ਬਣਾਓ ਵਲੋਗ, ਕਹਿੰਦੀ ਨਾ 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 ਦਿਸ ਇਜ਼ ਜਸਟ ਟਾਈਮ ਪਾਸ, ਤਾਂ ਰੋਜ਼ ਉਹਨਾਂ ਦਾ ਇੱਕ ਵਲੋਗ ਆਉਣ ਡਿਆ, ਰੋਜ਼ ਵਲੋਗ ਆਉਣ ਡਿਆ, ਤਾਂ ਵਲੋਗ ਕੀ ਆਉਣ ਡਿਆ, ਠੀਕ ਹੈ, ਬੱਚਾ ਹੋ ਗਿਆ, ਘਰ ਆਈਆਂ ਖੁਸ਼ੀਆਂ, ਆਹ ਨਾਂ ਰੱਖਤਾ, ਆਹ ਆਇਆ, ਉਹ ਆਇਆ, ਉਹ ਲੋਕ ਤੁਹਾਡੇ ਮਾਰਦੇ ਨਹੀਂ ਦੋਵਾਂ ਜੀਆਂ ਦੀ, ਸਿੱਧੀ ਮੈਂ ਪੰਜਾਬੀ 'ਚ ਗੱਲ ਕਰਾਂ, ਠੀਕ ਹੈ, ਤੁਸੀਂ ਭਾਵੇਂ ਆਪਣੇ ਬੱਚੇ ਦਾ ਨਾਂ ਫੁੱਦੂ ਰੱਖੋ, ਠੀਕ ਹੈ, ਭਾਵੇਂ ਜੋ ਮਰਜ਼ੀ ਰੱਖੋ, ਲੋਕਾਂ ਨੂੰ ਕੋਈ ਕੇਅਰ ਨਹੀਂ ਆ, ਠੀਕ ਹੈ, ਇਹ ਨੇ ਵਿਹਲੜ ਬੀਬੀਆਂ ਜਿਹੜੀਆਂ ਘਰੇ ਬੈਠੀਆਂ ਨੇ, ਠੀਕ ਹੈ, ਇਹ ਦੋ ਜਣੇ ਵੱਡੇ ਫੁੱਦੂ, ਇਹਨਾਂ ਨਾਲੋਂ ਵੱਡੇ ਫੁੱਦੂ ਜਿਹੜਾ ਥੜੇ ਬੰਨੇ ਇੱਕ ਇੱਕ ਮਿਲੀਅਨ ਵਿਊ ਆਉਣ ਡਿਆ, ਤੁਸੀਂ ਵੇਖਣ ਕੀ ਡਏ ਜੇ ਯਾਰ, ਸਮਝਦਾ ਵੇਖਣ ਕੀ ਡਏ ਜੇ ਤੁਸੀਂ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਠੀਕ ਹੈ, ਕਿ ਤੁਹਾਨੂੰ ਪਰੋਸਿਆ ਕੀ ਜਾਣ ਡਿਆ ਆ, ਤੇ ਤੁਸੀਂ ਗੱਫੇ ਭਰ ਭਰ ਉਹ ਚੀਜ਼ ਖਾਣ ਡਏ ਜੇ, ਵਿਊ ਵੇਖੀ ਕਦੀ ਇਹਨਾਂ ਦੀਆਂ ਵੀਡੀਓਜ਼ ਦੇ ਥੱਲੇ, ਠੀਕ ਹੈ, ਕਿੰਨਾ ਕਿੰਨਾ ਹੁੰਦਾ,
ਉਹਦੀ ਕੁੱਖੋਂ ਜੰਮੀ ਹੈ। ਸਹੀ ਗੱਲ, ਠੀਕ ਆ, ਉਹਦੀ ਵਰਗੀ ਦੀ ਕਹਿ ਲਈਏ ਆਪਾਂ ਜੀ। ਸਹੀ ਗੱਲ, ਰਾਈਟ। ਹੁਣ ਜਿਹੜੇ ਤੁਹਾਡੇ ਕੁੱਖੋਂ ਜੰਮਣਗੇ ਉਹਨਾਂ ਦਾ ਹਾਲ ਵੇਖਿਓ, ਮੇਰਾ ਕੀ ਆ ਰਿਹਾ। ਬੜਾ ਅਜ਼ੀਜ਼, ਮੈਂ ਬੜੇ ਮੈਸੇਜ ਭੇਜਦਾ ਉਹਨੂੰ ਸਨੈਪਚੈਟ ਉੱਤੇ, ਮੈਨੂੰ ਬੜੀ ਮਾੜੀ ਗੱਲ ਲੱਗੀ, ਮੈਂ ਉਹਨੂੰ ਕਹੀ ਨਹੀਂ, ਸਾਰੇ ਪੜਦੇ ਅਗਲੇ ਬੰਦੇ ਕਰਕੇ ਨਾ, ਸਾਰੇ ਪੜਦੇ। ਤੇ ਮੈਂ ਮਾਸਾ ਕੁ ਕਾਲ ਲਾਈ ਤੇ ਐ ਫੋਨ ਰੱਖ ਕੇ ਬੈਠਾ, ਤੇ ਨਾਲ ਦੀ ਨਹੀਂ ਵਿਖਾਉਂਦਾ ਮੈਨੂੰ, ਮੈਂ ਥੋੜਾ ਚਵਲ ਜੀ ਬਿੜਤੀ ਦਾ ਬੰਦਾ, ਤੇ ਨਾਲ ਦੀ ਨੇ ਧੂੰਆਂ ਮਾਰਿਆ ਉਹਦੇ ਮੂੰਹ ਤੇ। ਅੱਛਾ। ਤੇ ਮੈਂ ਕਿਹਾ ਸਾਲਿਆ ਹਾਕੀ ਆ ਓਏ, ਤੇ ਕਹਿੰਦਾ ਉਹ ਨਾਲ ਦੀ ਤੈਨੂੰ ਪਤਾ ਫਿਰ ਯਾਰ, ਉਹ ਮਾਡਰਨ ਹੈ, ਹੁੱਕਾ ਹੁੱਕਾ ਪੀ ਲੈਂਦੀ, ਤੇ ਘਰੇ ਹੁੱਕਾ ਲਿਆ ਕੇ ਰੱਖਿਆ। ਜਦੋਂ ਫਸਾ ਕੇ ਕਲੱਬ ਚੋਂ ਲੈ ਕੇ ਆਉਣੀ, ਠੀਕ ਆ, ਉਹ ਫਿਰ ਘਰੋਂ ਤੋਂ ਹੁੱਕਾ ਪੀਊਗੀ, ਠੀਕ ਹੈ ਨਾ, ਉਹਨੇ ਤੇ ਪੀਣਾ। ਜਦੋਂ ਉੱਥੇ ਕਿਸੀਆਂ ਵਧੀਆ ਲੱਗਦੀਆਂ, ਹੁਣ ਪਿਓ ਆਣ ਕੇ ਕਵੇ, ਠੀਕ ਹੈ ਕਿ ਹਾਫ ਹੀ ਕਰਨ ਨਹੀਂ ਪਊਗਾ ਨਾ ਕਲੇਸ਼, ਠੀਕ ਹੈ, ਪਿਓ ਨੂੰ ਕਰਕੇ ਪਿੱਛੇ ਕਰ ਦੇਣਾ, ਉਹ ਡੈਡੀ ਅੱਜ ਕੱਲ੍ਹ ਚੱਲਦਾ ਆ, ਸਹੀ ਗੱਲ, ਠੀਕ ਆ। ਤਾਂ ਕੁੜੀ ਨੇ ਕਹਿਣਾ ਮੈਂ ਚੱਲੀ ਆ ਪੇਕੇ, ਠੀਕ ਹੈ, ਉਹਨੇ ਚੱਲ ਜਾਣਾ। ਸੋ ਗੱਲ ਇਹੋ ਹੀ ਆ ਸ਼ਿਰੋ, ਜੇ ਤੁਹਾਡਾ ਬੱਚਾ ਤੁਹਾਨੂੰ ਸਮਝਦਾ ਨਹੀਂ ਆ, ਉਹਦੇ ਵਿੱਚ ਤੁਹਾਡੀ ਅਣਗਹਿਲੀ ਸੀ, ਠੀਕ ਹੈ, ਤੁਸੀਂ ਉਹ ਸੋਫਟਵੇਅਰ ਉਹਦੇ ਅੰਦਰ ਡਾਊਨਲੋਡ ਕੀਤੇ ਨੇ ਕਿ ਹਾਂ ਬਈ ਤੂੰ ਫੋਨ ਦੇ ਨਾਲ ਜੀ, ਉਹ ਵੀ ਕਹਿੰਦਾ ਹੈ ਕਿ ਤੁਸੀਂ ਫੋਨ ਦੇ ਨਾਲ ਹੀ ਜੀਓ। ਉਹੀ ਆ, ਨਹੀਂ ਸਭ ਤੋਂ ਵੱਡੀ ਗੱਲ ਯਾਰ, ਅਸੀਂ ਕਹਿੰਦੇ ਨੇ ਜੇ ਕੁੱਤਾ ਮਾਲਕ ਤੇ ਜਾਂਦਾ ਤੇ ਇਹ ਤੁਹਾਡੇ ਨਿਆਣੇ ਆ, ਤੁਹਾਡੇ ਨਿਆਣੇ ਆ, ਤੁਸੀਂ ਇਹਦੇ ਕੁੱਖੋਂ ਜੰਮੇ, ਠੀਕ ਹੈ ਨਾ, ਕੀ ਮਤਲਬ ਹੈ ਤੇਰਾ ਓਏ। ਇਹ ਗੱਲ ਜੇ ਮੈਂ ਬਲੈਕੀ ਉੱਤੇ ਇੰਪਲੀਮੈਂਟ ਕਰਾਂ ਤਾਂ ਮਤਲਬ ਕੀ ਹੈ? ਸਾਰੇ ਇਦਾਂ ਦੇ ਆ, ਬਲੈਕੀ ਨਹੀਂ ਸ਼ੇਰ ਪਿੱਛੇ ਤੇ ਚੜ੍ਹਦੇ ਨੇ ਕਾਹ ਸ਼ੇਰਾ। ਇੱਕ ਮਿੰਟ, ਮੇਰੇ ਕੋਲ ਉਹਨਾਂ ਨੂੰ ਪਤਾ ਨਹੀਂ ਗੱਲ ਕਿਹੜੀ ਹੈ ਸ਼ੇਰਾ, ਮੇਰੇ ਕੋਲ 6 ਕੁੱਤੇ ਆ ਤੇ ਸਾਡੇ ਕੋਲ ਘਰ 'ਚ 3 ਬਿੱਲੀਆਂ ਨੇ, ਠੀਕ ਹੈ, 2 ਬਰਡਸ ਨੇ ਤੇ ਕੁੱਤੇ ਸਾਡੇ ਸਾਰੇ ਇੱਥੇ ਭੰਬੀਰੀਆਂ ਹੀ ਨਹੀਂ, ਮੈਨੂੰ ਮੇਰੇ ਨਾਂ ਦਾ ਤਾਂ ਪਤਾ। ਸ਼ੇਰੋ ਇਹੋ ਹੀ ਗੱਲ ਆ ਕਿ ਜੈਸਾ ਬੀਜ ਬੋ ਕੇ ਉਦਾਂ ਦੀ ਫਸਲ ਵੱਢੋਗੇ, ਸਹੀ ਗੱਲ, ਠੀਕ ਆ। ਮਿੱਟੀ 'ਚ ਕੋਈ ਫਰਕ ਨਹੀਂ ਆ, ਸਾਡੇ ਸੁਭਾਵਾਂ 'ਚ ਫਰਕ ਆ, ਕੈਨੇਡਾ ਅਤੇ ਪੰਜਾਬ 'ਚ ਕੋਈ ਫਰਕ ਨਹੀਂ ਆ, ਬਸ ਇੱਥੇ ਆਣ ਕੇ ਤੁਸੀਂ ਤੁਹਾਨੂੰ ਡਾਲਰਾਂ ਦਾ ਪਟਾ ਪੈ ਜਾਂਦਾ ਆ ਅਤੇ ਤੁਹਾਨੂੰ ਕੁੱਤੇ ਵਾਂਗੂ ਧੂਈ ਫਿਰਦੇ ਆ ਅਤੇ ਤੁਸੀਂ ਡਾਲਰ ਕਮਾਉਣੇ ਜ਼ਿਆਦਾ ਜ਼ਰੂਰੀ ਸਮਝ ਲੈਂਦੇ ਜੇ, ਇੱਕ ਬੱਚਿਆਂ ਵਾਸਤੇ ਐਂ ਇੱਕ ਬਹਾਨਾ ਮਾਰਦੇ ਜੇ ਕਿ ਡਾਲਰ ਵੀ ਤਾਂ ਇਹਦੇ ਵਾਸਤੇ ਕਮਾਉਂਦੇ ਆ, ਉਹੀ ਮੈਂ ਉਹੀ ਚੀਜ਼, ਠੀਕ ਆ, ਫਿਰ ਉਹ ਡਾਲਰ ਤੁਹਾਡੇ ਲੱਗਦੇ ਕਿੱਥੇ? ਫੀਮ ਉੱਤੇ, ਚਿੱਟੇ ਉੱਤੇ, ਆਹ ਚੀਜ਼ਾਂ ਉੱਤੇ, ਸ਼ਰਾਬਾਂ ਉੱਤੇ। ਨਹੀਂ ਮੈਂ ਉਹੀ ਚੀਜ਼ ਕਹਿੰਦਾ ਨਾ, ਇੰਡੀਆ 'ਚ ਇੱਦਾਂ ਲੱਗਦਾ ਹੁੰਦਾ ਸੀ, ਜਿਹੜੀ ਇੰਡੀਆ 'ਚ ਗੁਲਾਮੀ ਲੱਗਦੀ ਹੁੰਦੀ ਨਾ, ਉਹ ਕਹਿੰਦੇ ਹੁੰਦੇ ਆ ਵੀ ਸੰਗਲ ਵਾਲੀ, ਲੋਹੇ ਦੇ ਸੰਗਲ ਵਾਲੀ ਗੁਲਾਮੀ, ਅਤੇ ਇੱਥੇ ਜਿਹੜੀ ਉਹ ਸੋਨੇ ਦੇ ਸੰਗਲ ਵਾਲੀ, ਮਿੱਠੀ ਜੇ ਵੇਖਣ ਨੂੰ ਬਹੁਤ ਸੋਹਣੀ ਲੱਗਦੀ ਹੈ, ਮਿੱਠੀ ਜੇ ਉਹ ਚੀਜ਼। ਆਹੋ, ਉਹ ਹੀ ਨਾ ਕਿ ਬੱਚਾ ਇੱਕ ਆਉਂਦਾ, ਮੈਂ ਤਾਂ ਤੈਨੂੰ ਇੱਕ ਗੱਲ ਕਹਿਣ ਡਿਆ ਜੀ, ਮੈਂ ਤਾਂ ਤੁਹਾਡੇ ਜਵਾਕਾਂ ਉੱਤੇ ਵੀ ਛਿੱਤਰ ਲਾ ਲੈਣਾ ਆਪਣੇ ਉੱਤੇ ਵੀ, ਜਿੱਦਣ ਉਹਨਾਂ ਆਣ ਕੇ ਕਹਿਤਾ ਨਾ ਯੋ ਪੌਪਸੀ ਤੇਰੀ ਮਾਂ ਭਾਨੂੰ, ਮੈਂ ਕਹਿੰਦਾ ਛਿੱਤਰ ਕਿੱਥੇ ਮੇਰਾ, ਹੈਂ, ਨਹੀਂ ਉਹ ਹੀ ਗੱਲ ਹੈ ਨਾ। ਨਾਲੇ ਨਾ ਆਪਣੇ ਕਲਚਰ 'ਚ ਇਹ ਚੀਜ਼ ਆ ਗਈ ਆ ਵੀ ਅਸੀਂ ਗੋਰੇ ਦੇਖ ਸਾਡੀਆਂ ਜਿੰਨੀਆਂ ਵਧੀਆ ਚੀਜ਼ਾਂ ਨਾ ਉਹ ਅਡਾਪਟ ਕਰਦੇ ਆ, ਹਨਾ, ਖਾਣ ਪੀਣ ਉਹਨਾਂ ਨੂੰ ਕਿੰਨਾ ਪਸੰਦ ਆਇਆ ਸਾਡਾ, ਹਨਾ, ਦੇਖ ਵੀ ਬਿਰਿਆਨੀ ਬੜੀ ਬਣਾਉਂਦੇ, ਉਹੀ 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 ਚੀਜ਼ ਵੀ ਹਰੇਕ ਚੀਜ਼ ਸਾਡੀ ਬਹੁਤ ਵਧੀਆ ਅਡਾਪਟ ਕਰਦੇ ਆ ਤੇ ਅਸੀਂ ਉਹਨਾਂ ਦੀ ਸਭ ਤੋਂ ਗੰਦੀ ਚੀਜ਼ ਜਿਹੜੀ ਹੈ ਨਾ ਅਸੀਂ ਉਹ ਲੈ ਕੇ ਆਉਣੀ ਆ ਆਪਣੇ ਆਜ਼ਾਦੀ ਦੇ ਨਾਂ 'ਤੇ, ਉਹੀ ਉਹੀ, ਠੀਕ ਆ। ਹੁਣ ਮੈਂ ਪਰਸੋਂ ਇੱਕ ਕੁੜੀ ਦੀ ਵੀਡੀਓ ਵੇਖਣ ਡਿਆ ਹਾਂ, ਆਂਦੀ ਮੈਂ ਨਿੱਕੇ ਕੱਪੜੇ ਪਾਊਂਗੀ, ਮੈਂ ਜ਼ਿਆਦਾ ਬੋਡੀ ਆਪਣੀ ਰਿਵੀਲ ਕਰੂੰਗੀ, ਠੀਕ ਆ, ਕਿਉਂਕਿ ਮੈਂ ਉਹਨਾਂ ਬੁੱਢੀਆਂ ਦਾ ਸਾਥ ਦਿੰਦੀ ਹਾਂ ਜਿਨ੍ਹਾਂ ਨੇ ਜੰਗਾਂ ਲੜੀਆਂ ਇਸ ਚੀਜ਼ ਕਰਕੇ ਕਿ ਬੁੱਢੀਆਂ ਛੋਟੇ ਕੱਪੜੇ ਪਾ ਸਕਦੇ ਆ। ਦੂਜੇ ਬੁੱਢੀ ਇੱਕ ਆਂਦੀ ਆਂਦੀ ਇੱਕ ਵੀ ਬੁੱਢੀ ਨੇ ਇਸ ਚੀਜ਼ ਲਈ ਜੰਗ ਨਹੀਂ ਲੜੀ ਕਿ ਕੁੜੀਆਂ ਗਸਤੀਆਂ ਵਾਂਗੂ ਦਿਖਣ, ਠੀਕ ਹੈ, ਠੀਕ ਹੈ ਨਾ। ਹੁਣ ਮੈਂ ਹੋਰ ਕਿਸੇ ਚੀਜ਼ ਉੱਤੇ ਮੈਂ ਐਗਰੀ ਹੋਵਾਂ ਨਾ ਹੋਵਾਂ, ਮੈਂ ਮੋਦੀ ਦੀ ਇੱਕ ਚੀਜ਼ ਉੱਤੇ ਬੜਾ ਐਗਰੀ ਹੁੰਦਾ, ਇਸ ਚੀਜ਼ ਉੱਤੇ ਨਾ ਬੜੀ ਲਾਲਾ ਲਾਲਾ ਕਰਦੀ ਥੋੜ੍ਹੇ ਕਮੈਂਟਾਂ 'ਚ, ਉਹ ਕਹਿੰਦਾ ਕਿ ਪਹਿਰਾਵਾ ਚੰਗਾ ਹੋਊਗਾ ਨਾ ਤੁਹਾਡੇ ਰੇਪ ਨਹੀਂ ਹੋਣਗੇ, ਨਹੀਂ ਹੋਣਗੇ, ਨਹੀਂ ਹੋਣਗੇ, ਗਰੰਟੀ ਦਿੰਦਾ। ਜੇ ਕਿਸੇ ਨੇ ਮੇਰੇ ਇਸ ਗੱਲ ਉੱਤੇ ਗੱਲ ਚੁੱਕਣੀ ਹੈ ਤੇ ਇੱਕ ਦਮਾਲਾ ਸਜਾਈ ਕੁੜੀ ਨੂੰ, ਠੀਕ ਹੈ, ਗੰਦੀ ਨਿਗਾਹ ਨਾਲ ਤੱਕ ਕੇ ਵਿਖਾਓ, ਸੋਚ ਕੇ ਵਿਖਾਓ ਕੁਛ ਸੈਕਚੁਅਲ ਉਹਦੇ ਬਾਰੇ, ਨਹੀਂ ਤੁਹਾਡੀ ਸੋਚ ਨਹੀਂ ਹੋਣੀ। ਇਹਨੂੰ ਇਹਨੂੰ ਨਾ ਇੱਥੇ ਐਕਸਪਲੇਨ ਕਰ ਸਕਦੇ ਹਾਂ ਆਹ ਚੀਜ਼ ਨੂੰ, ਦੇਖ ਤੂੰ ਦੇਖ ਇੱਕ ਮੁੰਡਾ ਵਾ ਗੰਦੇ ਜਿਹੇ ਕੱਪੜੇ ਪਾਏ ਬਿਲਕੁਲ ਖੜਾ, ਠੀਕ ਹੈ, ਦੂਸਰੇ ਪਾਸੇ ਇੱਕ ਮੁੰਡਾ ਵਾ ਜਿਹਨੇ ਬੜੇ ਸੋਹਣੇ ਸੋਹਣੇ ਕੱਪੜੇ ਪਾਏ ਹੋ ਕੇ ਖੜਾ, ਹੈ ਨਾ, ਕੁੜੀ ਜਦੋਂ ਲਾਗੋਂ ਦੀ ਲੰਘੇਗੀ ਉਹ ਪਾਟੇ ਕੱਪੜੇ ਵਾਲਾ ਜਿੱਡਾ ਮਰਜ਼ੀ ਅਮੀਰ ਹੋਏ ਹਨਾ, ਪਰ ਉਹਨੇ ਪਾਟੇ ਉਹਦੇ ਵੱਲ ਨਹੀਂ ਦੇਖਣਾ ਹਨਾ, ਤੇ ਉਹ ਜਿੱਡਾ ਮਰਜ਼ੀ ਗਰੀਬ ਹੋਏਗਾ ਉਹਦੇ ਵੱਲ ਦੇਖੇਗੀ। ਜਦੋਂ ਤੁਸੀਂ ਖੁਦ ਜੱਜ ਕਰਦੀਆਂ ਉਹ ਇੱਕ ਮੁੰਡੇ ਨੂੰ ਉਹਦੀ ਲੁੱਕ ਤੋਂ, ਤੇ ਮੁੰਡੇ ਕਿੱਦਾਂ ਨਹੀਂ ਤੁਹਾਨੂੰ ਜੱਜ ਕਰਨਗੇ ਤੁਹਾਡੇ ਕੱਪੜਿਆਂ ਤੋਂ, ਹਨਾ, ਕੋਈ ਪਸੰਦ ਕਰੇਗਾ ਵੀ ਉਹ ਕੁੜੀ ਏਦਾਂ ਨੰਗੀ ਘੁੰਮਣ ਦੀ? ਮੈਂ ਉਹ ਵੀ ਛੱਡ ਤੂੰ, ਮੈਂ ਇੱਕ ਚੀਜ਼ ਸੋਚਦਾ ਹੁੰਦਾ ਕਿ ਮੈਂ ਕਿਹਾ ਪਹਿਲਾਂ ਆਹ ਦੋ ਪੱਤੇ ਆਏ, ਫਿਰ ਅਗਲਾ ਤੇ ਪਿਛਲਾ ਪੱਤਾ ਆਇਆ, ਹਨਾ, ਕੁੜੀਆਂ ਵਾਸਤੇ ਮੁੰਡਿਆਂ ਵਾਸਤੇ ਅਗਲਾ ਪਿਛਲਾ ਹੀ, ਹਨਾ, ਫਿਰ ਹੌਲੀ ਹੌਲੀ ਕਦੀ ਸਾਲਾ ਜਾਨਵਰ ਮਾਰ ਕੇ ਉਹਨੂੰ ਚਾਰ ਚਾਰ ਦਿਨ ਸੁਕਾ ਕੇ ਉਹਦੀ ਖੱਲ ਬਣਾਈ, ਕੱਪੜੇ ਆਪਣੇ ਆਪ ਨੂੰ ਢੱਕਿਆ, ਫਿਰ ਕੱਪੜਾ ਆਇਆ, ਫਿਰ ਜੀਨਾਂ ਆਈਆਂ, ਫਿਰ ਸਾਰਾ ਕੁਝ ਆਇਆ, ਹਨਾ, ਕੁੜੀਆਂ ਫੇਰ ਪੱਤਿਆਂ ਤੇ ਆਈ ਜਾਣ ਡਈਆਂ, ਕੁੜੀਆਂ ਫੋਨ ਰੱਖ ਰੱਖ ਕੇ ਆਉਣ ਡਈਆਂ। ਪਹਿਲਾਂ ਸੀਗਾ ਆਹ ਪੂਰਾ ਏਰੀਆ ਇੱਜ਼ਤ,
ਠੀਕ ਆ ਹੁਣ ਆ ਨਿਪਲਿਆ ਇੱਜ਼ਤ ਨਿਪਲੋ ਤਾਂ ਟੇਪੀ ਲਾ ਕੇ ਚਲੋ ਜੀ ਤੇ ਜੇ ਕਹਿ ਦਈਏ ਨਾ ਕਿਆ ਕੀ ਪਾਇਆ ਅੱਛਾ ਤੇਰੀ ਮੰਮੀ ਦੇ ਹੈਂਦੀ ਆ ਇਹ ਪਰਵਰਿਸ਼ ਆ ਤੇ ਪਰਵਰਿਸ਼ ਆ ਕਿਉਂਕਿ ਮਾਂ ਨੇ ਜਿੱਦਣ ਉਹ ਪਹਿਲੇ ਦਿਨ ਡਿਸਕੋ ਜਾਣ ਲੱਗੀ ਉਹਨੂੰ ਟੋਕਿਆ ਨੀ ਠੀਕ ਆ ਤੇ ਜਦੋਂ ਉਹਨੂੰ ਟੋਕਿਆ ਤੇ ਆਂਦੀ ਵਾਟ ਦਾ ਫੱਕ ਡੂਡ ਸਾਰੀਆਂ ਹੀ ਪਾਉਂਦੀਆਂ ਨੇ ਮੈਂ ਕੋਈ ਡਿਫਰੈਂਟ ਆ ਸਹੀ ਗੱਲ कपड़े पाने शुरू किए परिवार च रहना शुरू किया कहते सिविलाइज्ड हो गया हूं जिधर नदन डे मतलब फिर अनसिविलाइज्ड होने ਇਨਸਾਨ ਪਹਿਲਾਂ ਕਿੱਦਾਂ ਦਾ ਸੀ ਪਹਿਲਾਂ ਇੱਦਾਂ ਦਾ ਹੀ ਸੀ ਹੈਨਾ ਵੀ ਉਦੋਂ ਇਹ ਨਹੀਂ ਹੁੰਦਾ ਜਨਾਨੀ ਉਹਦੀ ਹੈ ਨਹੀਂ ਉਹਦੇ ਨਾਲ ਵੀ ਕਰ ਲਾ ਉਹਦੇ ਨਾਲ ਵੀ ਕਰ ਲਾ ਉਹਦੇ ਨਾਲ ਜਿਹੜੀ ਜਿੱਥੇ ਹੱਥ ਹੀ ਕਰ ਲਾ ਉਹ ਸਰਵਾਈਵਲ ਆਫ ਫਿਟੈਸ ਹਾਂ ਬਸ ਉਹ ਚੀਜ਼ ਆ ਠੀਕ ਹੈ ਨਾ ਕਿ ਹਾਂ ਬਈ ਬਾਇਓਲੋਜੀ ਤੇ ਚੱਲਦੇ ਸੀ ਠੀਕ ਹੈ ਕੱਪੜੇ ਪਾਏ ਪਰਿਵਾਰ ਬਣਾਇਆ ਸਾਰਾ ਕੁਛ ਹੈਨਾ ਇਹਨਾਂ ਸਾਰਾ ਤਹਿਸ ਨਹਿਸ ਕੀਤਾ ਆਂਦੇ ਅਸੀਂ ਉਹਨਾਂ ਵੀ ਕਰਨਾ ਉਹਨਾਂ ਵੀ ਕਰਨਾ ਉਹਨਾਂ ਵੀ ਕਰਨਾ ਉਹਨਾਂ ਵੀ ਕਰਨਾ ਹੈਨਾ ਤੇ ਬੜਾ ਫੇਮਸ ਡਾਇਲੋਗ ਹੈ ਮਾਈ ਬੋਡੀ ਮਾਈ ਚੋਇਸ ਸਹੀ ਗੱਲ ਤੇ ਮੰਮੀ ਨੂੰ ਵੀ ਆ ਕਦੋ ਸਹੀ ਗੱਲ ਮੰਮੀ ਕੋ ਪਿੱਛੇ ਰਹੇ ਤੁਹਾਡੀ ਠੀਕ ਹੈ ਸੋ ਚਲੋ ਗੱਲ ਸਾਰੀ ਉਹ ਹੀ ਆ ਕਿ ਤੁਸੀਂ ਨਹੀਂ ਕੰਟਰੋਲ ਕੀਤਾ ਠੀਕ ਹੈ ਗੱਲ ਇੱਦਾਂ ਆ ਕਿ ਇੱਕ ਗੱਡੀ ਆ ਜਿਹੜੀ 220 ਤੇ ਜਾਣ ਡਈ ਆ ਉਹ 220 ਉੱਤੇ ਵੱਜ ਚ ਤੇ ਸਪੀਡ 220 ਦਾ ਕਸੂਰ ਨਹੀਂ ਆ ਹਰ ਇੱਕ ਪ੍ਰੈਸ਼ਰ ਦਾ ਕਸੂਰ ਆ ਹਰ ਇੱਕ ਕੀ ਕਹਿੰਦੇ ਆਪਾਂ ਕਿਲੋ ਦਾ ਜਿਹੜਾ ਪ੍ਰੈਸ਼ਰ ਪਾਇਆ ਤੁਸੀਂ ਸਪੀਡਿੰਗ ਪੈਡਲ ਉੱਤੇ ਠੀਕ ਹੈ ਤੁਸੀਂ ਜਿਹੜੇ ਉਹਨੂੰ 0 ਤੋਂ 220 ਤੇ ਜਾਣ ਦੀ ਇਜਾਜ਼ਤ ਦਿੱਤੀ ਆ ਤੁਸੀਂ ਠੀਕ ਹੈ ਬਾਹਰੋਂ ਨਹੀਂ ਕੋਈ ਆਣ ਕੇ ਪੈਰ ਨੱਪ ਗਿਆ ਠੀਕ ਹੈ ਕਿ ਹਾਂ ਬਈ ਤੂੰ ਭਜਾ ਰਾਈਟ ਸੋ ਇਹ ਇੱਦਾਂ ਵੀ ਨਹੀਂ ਆ ਇੱਕ ਦੋ ਦਿਨਾਂ 'ਚ ਹੋ ਗਿਆ ਇਸ ਚੀਜ਼ ਨੂੰ ਕੋਈ 15-16 ਸਾਲ ਲੱਗਦੇ ਨੇ ਠੀਕ ਹੈ ਐਂਡ ਨੋ ਡਾਊਟ ਤੁਸੀਂ ਇਹ ਗੱਲ ਤੁਸੀਂ ਨਹੀਂ ਮੰਨੋਗੇ ਹੈ ਨਾ ਕਿਉਂਕਿ ਤੁਸੀਂ ਬੜੇ ਸੋਸ਼ਲ ਮੀਡੀਆ 'ਤੇ ਪ੍ਰੇਰਿਤ ਜੇ ਕੁੜੀਆਂ ਇੱਥੇ ਮੈਂ ਆਪ ਦੇਖੀਆਂ ਨੇ ਠੀਕ ਹੈ ਜਿਹੜੀਆਂ 13-13 ਸਾਲ ਦੀਆਂ ਕਰ ਚੁੱਕੀਆਂ ਨੇ ਸਭ ਕੁਛ ਠੀਕ ਹੈ ਐਂਡ ਤੁਸੀਂ ਪ੍ਰੈਡੇਟਰ ਵਾਲੇ ਫੜਦੇ ਫਿਰਦੇ ਜੀ ਠੀਕ ਹੈ ਜਿਹੜੀਆਂ ਸ਼ਰੇਆਮ ਕਹਿੰਦੀਆਂ ਨੇ ਕਿ ਹਾਂ ਬਈ ਅਸੀਂ ਸਨੀਕ ਆਊਟ ਕਰਤੀਆਂ ਆ ਰਾਤ ਨੂੰ ਅਸੀਂ ਬਾਰੀ ਟੱਪ ਕੇ ਬਾਹਰ ਚੱਲ ਜਾਂਦੀਆਂ ਆ ਇਹ ਨੋਰਮਲ ਆ ਜੀ ਠੀਕ ਆ ਤੇ ਹਾਂ ਬਈ ਤੈਨੂੰ ਤੇ ਮਾਪੇ ਨਹੀਂ ਰੋਕਦੇ ਯਾ ਯੂ ਨੋ ਬ੍ਰਾਊਨ ਪੇਰੈਂਟਸ ਫੋਰਮਸ ਫਰੈਸ਼ ਆਫ ਦਾ ਬੋਟ ਠੀਕ ਸੋ ਚਲੋ ਧਿਆਨ ਦੇਣਾ ਸ਼ੁਰੂ ਕਰੋ ਠੀਕ ਆ ਜਿਵੇਂ ਤੁਸੀਂ ਪੈਸੇ ਦੀ ਇਨਵੈਸਟਮੈਂਟ ਕਰਦੇ ਜੇ ਠੀਕ ਹੈ ਉਹਦਾ ਪਰਵਰਿਸ਼ ਦੀ ਇਨਵੈਸਟਮੈਂਟ ਕਰੋ ਕੇਅਰ ਦੀ ਇਨਵੈਸਟਮੈਂਟ ਕਰੋ ਆਪਣੇ ਬੱਚਿਆਂ ਦੇ ਵਿੱਚ ਠੀਕ ਹੈ ਜਿੱਦਣ ਇਹ FD ਤੁਹਾਡੀ ਮਚਿਓਰ ਹੋਈ ਨਾ ਤੁਹਾਨੂੰ ਇਹਨੇ ਬੜਾ ਕੁਛ ਦੇਣਾ ਜੇ ਠੀਕ ਹੈ ਅਤੇ ਪੈਸੇ ਨਾਲੋਂ ਉੱਤੇ ਆ ਇੱਕ ਸਾਥ ਦੀ ਭਾਵਨਾ ਇੱਕ ਪਰਿਵਾਰ ਦੀ ਭਾਵਨਾ ਠੀਕ ਹੈ ਉਹਨੂੰ ਤੁਸੀਂ ਕਦੇ ਵੀ ਨਿੰਦ ਨਹੀਂ ਸਕਦੇ ਐਂਡ ਜਿਹੜੇ ਲੋਕ ਨਿੰਦਦੇ ਨੇ ਉਹਨਾਂ ਦੇ ਫਿਰ ਉਹੀ ਨਾ ਗੱਲ ਆਉਂਦਾ ਪਿਓ ਤਰਸ ਗਿਆ ਆਉਂਦਾ ਇਹ ਪਿਓ ਤਰਸਦਾ ਮਰ ਗਿਆ ਪਾਣੀ ਨੂੰ ਉਹਦਾ ਵਾਟਰ ਕੂਲਰ ਚੜਾਇਆ ਜੇ ਠੀਕ ਹੈ ਤੇ ਉਹ ਹੀ ਗੱਲ ਹੈ ਫਿਰ ਤੁਹਾਡਾ ਤੁਸੀਂ ਤਰਸਦੇ ਹੀ ਮਰੋਗੇ ਪਾਣੀ ਨੂੰ ਧਿਆਏ ਮਰੋਗੇ ਤੇ ਬਾਅਦ ਚੋਂ ਤੁਹਾਡੇ ਮਰਨ ਤੋਂ ਬਾਅਦ ਨੰਬਰ ਬਣਾਉਣ ਵਾਸਤੇ ਉਹ ਵੀ ਯੂਟਿਊਬ ਵੀਡੀਓ ਬਣਦੀ ਹੋਣੀ ਆ ਕਿ ਡੈਡੀ ਦਾ ਵਾਟਰ ਕੂਲਰ ਚੜਾਉਣ ਆਏ ਆ ਜੀ ਠੀਕ ਆ ਆਇਆ ਤੇ ਉਹ ਆ ਆਪਣਾ ਸਮਾਂ ਆ ਜਿਹੜਾ ਸਮੇਂ ਦੀ ਕਮੀ ਕਿਸੇ ਕੋਲ ਨਹੀਂ ਇਹ ਗੱਲ ਦੀ ਗਰੰਟੀ ਆ ਮੈਂ ਨਾ ਇੱਕ ਚੀਜ਼ ਕਹਿਣੀ ਸੀ ਦੇਖ ਜਿੱਦਾਂ ਹੁਣ ਅੱਜ ਕੱਲ੍ਹ ਹੁੰਦਾ ਵਾ ਵੀ ਬੱਚਾ ਪਹਿਲਾਂ ਐਡਾ ਵਿਗੜਿਆ ਹੁੰਦਾ ਉਹਦੇ ਨਾਲ ਕੋਈ ਗੰਦੀ ਹਰਕਤ ਹੋ ਜਾਂਦੀ ਜਾਂ ਕੋਈ ਉਹਦੇ ਨਾਲ ਗਲਤ ਚੀਜ਼ ਹੋ ਜਾਂਦੀ ਹੈ ਨਾ ਕਿਹ ਕੋ ਹੁੰਦਾ ਸਭ ਤੋਂ ਪਹਿਲਾਂ ਹੈ ਨਾ ਉਹ ਉਹਨੂੰ ਭੇਜਿਆ ਜਾਂਦਾ ਵਾ ਕਾਉਂਸਲਿੰਗ ਦੀ ਵਾਸਤੇ ਹੈ ਨਾ ਤੁਸੀਂ ਖੁਦ ਉਹਨਾਂ ਦੇ ਕਾਉਂਸਲਰ ਬਣ ਸਕਦੇ ਹੋ ਕਿਉਂ ਨਹੀਂ ਬਣਨਗੇ ਹੈ ਨਾ ਤੁਸੀਂ ਪਹਿਲਾਂ ਬਣੋ ਉਹਦੇ ਨਾਲ ਗਲਤ ਹੋਏ ਨਾ ਹੈ ਨਾ ਉਹ ਚੀਜ਼ ਇੱਕ ਨਾ ਹੋਰ ਬੜੀ ਗੱਲ ਚੱਲਦੀ ਆ ਕਿ ਮੈਂ ਨਾ ਆਪਣੇ ਬੱਚੇ ਨਾਲ ਫਰੈਂਡਸ ਵਾਂਗੂ ਰਹਿੰਦੀ ਹਾਂ ਅਤੇ ਉਹ ਇਹਦੇ ਵਿੱਚ ਇਹ ਚੀਜ਼ ਚਾਹੀਦਾ ਫਰੈਂਡਸ਼ਿਪ ਦੇ ਵਿੱਚ ਕਿ ਹਾਂ ਵੀ ਜੇ ਤੇਰੀ ਕੁੜੀ ਸ਼ਾਰਟਸ ਪਾਉਂਦੀ ਹੈ ਜਾਂ ਬਿਕਨੀ ਪਾਉਂਦੀ ਹੈ ਤਾਂ ਉਹ ਸਲਵਾਰ ਪਾਉਣ ਲੱਗ ਪਏ ਤੂੰ ਨਾ ਬਿਕਨੀ ਪਾਉਣ ਲੱਗ ਪਾ ਮੈਂ ਆਪਣੀ ਉਹ ਦਿਨ ਦੇ ਮੈਂ ਤਾਂ ਫਰੈਂਡ ਹਾਂ ਉਹਦੀ ਠੀਕ ਹੈ ਅਤੇ ਉਹਦੇ ਨਾਲ ਜਾਂਦੀ ਹੈ ਠੀਕ ਹੈ ਸਾਰਾ ਕੁਝ ਉੱਥੇ ਠੀਕ ਹੈ ਨਾ ਉਹ ਹੀ ਗੱਲ ਪਤਾ ਨਹੀਂ ਕਿ ਬੱਚਾ ਤੁਹਾਨੂੰ ਐਜ਼ ਏ ਉਹ ਦੇਖੇ ਇੱਕ ਪ੍ਰੋਟੈਕਟਰ ਹੈ ਪ੍ਰੋਵਾਈਡਰ ਉਹ ਦੇਖੇ ਨਾ ਕਿ ਉਹ ਬਾਹਰ ਲੱਭੇ ਜਾ ਕੇ ਵੀ ਕੋਈ ਉਹਨੂੰ ਹੋਰ ਹੋਰ ਪ੍ਰੋਵਾਈਡ ਕਰੇ ਤੈਨੂੰ ਮੈਂ ਇੱਕ ਹੋਰ ਚੀਜ਼ ਦੱਸ ਦਿੰਦਾ ਜਿਹੜੀਆਂ ਡਿਵੋਰਸੀ ਮਾਵਾਂ ਨੇ ਜਿਹੜੀ ਬੱਚੇ ਦੀ ਕਸਟਡੀ ਲੈ ਲੈਂਦੀਆਂ ਨੇ ਉਹ ਜਦੋਂ ਵੀ ਆਪਣੇ ਬੱਚੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਬੱਚਾ ਗਾੜੀ ਆਉਂਦਾ ਅੱਛਾ ਤੂੰ ਆਪਣਾ ਬਚਾ ਲਿਆ ਇਹ ਰਿਲੇਸ਼ਨ ਨਹੀਂ ਜੀ ਆਪਣੇ ਬੱਚੇ ਨੂੰ ਬਿਠਾਓ ਜੇ ਤੁਸੀਂ ਸਹੀ ਜੇ ਆਪਣਾ ਪੱਖ ਉਹਦੇ ਅੱਗੇ ਰੱਖੋ ਇਹੋ ਹੀ ਨਾ ਉਹਨੂੰ ਦੱਸ ਦਿਓ ਕਿ ਬੰਦੇ ਕੁੱਟਦੇ ਹੁੰਦੇ
ਬੰਦੇ ਮਾਰਦੇ ਹੁੰਦੇ ਤੇ ਡੈਡੀ ਮੈਨੂੰ ਬੜਾ ਕੁੱਟਦਾ ਸੀ ਠੀਕ ਆ ਹਾਂ ਡੈਡੀ ਅਸੀਂ ਕੁੱਟਦਾ ਬੰਨਾਂਗੇ ਜੇ ਤੂੰ ਸਵੇਰੇ ਸੁੱਤੀ ਹੁੰਦੀ ਤਾਂ ਡੈਡੀ ਲਿਆ ਕੇ ਛਿੱਤਰ ਤੇ ਮਾਰਦਾ ਹੁੰਦਾ ਮੂੰਹ ਤਾਂ ਚਾਹ ਦੇ ਫਿਰ ਤੇ ਗਲਤ ਆ ਜੇ ਤੇਰੀ ਕਰਤੂਤ ਕੋਈ ਤੂੰ ਕੀਤੀ ਸੀ ਤਾਂ ਫਿਰ ਡੈਡੀ ਦਾ ਕੋਈ ਕਸੂਰ ਨਹੀਂ ਠੀਕ ਆ ਨਾ ਇੱਥੇ ਨੀ ਕੁੜੀਆਂ ਕਹਿੰਦੀਆਂ ਤਾੜੀ ਦੋਵਾਂ ਹੱਥਾਂ ਨਾਲ ਵੱਜਦੀ ਠੀਕ ਹੈ ਸੋ ਚਲੋ ਉਹੀ ਗੱਲ ਜੇ ਤਾਂ ਐਂਡ ਜੋ ਬੀਜੋਗੇ ਉਹੀ ਵੱਢੋਗੇ ਜੇ ਤੁਹਾਡੇ ਬੱਚੇ ਤੁਹਾਡੀ ਨਹੀਂ ਸੁਣਦੇ ਤਾਂ ਤੁਸੀਂ ਕਿਤੇ ਪੁਆਇੰਟ ਉੱਤੇ ਆਪਣੇ ਬੱਚਿਆਂ ਦੀ ਨਹੀਂ ਸੀ ਸੁਣੀ ਠੀਕ ਆ ਅਤੇ ਜਗਮੀਤ ਸਿੰਘ ਨਾ ਬਣਿਓ ਕਨੇਡਾ ਤੇ ਸ਼ੁਕੂ ਚਲਾਉਣੀ ਆਂਦਾ ਮੁੰਡਾ ਤੋਂ ਪਹਿਲਾਂ ਆਂਦਾ ਆਂਦਾ ਮੇਰੇ ਜੁਡੋ ਟ੍ਰੇਨਰ ਮੈਂ ਜਿਗੀ ਜਿਗੀ ਕੀਤੀ ਚਲੋ ਚਲੋ ਮਜ਼ਾਕ ਦੇ ਵਿੱਚ ਗੱਲ ਪਾ ਲਈਦੀ ਆ ਪਰ ਇਨਵੈਸਟ ਯੋਰ ਟਾਈਮ ਇਨ ਯੋਰ ਕਿਡਸ ਠੀਕ ਸੀ ਇੰਗਲਿਸ਼ ਹੋਵੇ ਠੀਕ ਨਾ ਹੋਵੇ ਪੰਜਾਬੀ ਬੋਲਦੇ ਆ ਅਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਚਲੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ